ਤੇ ਵੀਵਰਸ ਇਹ ਅਸੀਂ ਚੋਲਾਂ ਵਾਲਾ ਪੁੱਲ ਤੋਂ ਮੈਂ ਗਿਆ ਬੜਾ ਚੱਕੀ ਦੇ ਉੱਤੇ ਇੱਕ ਉਸੇ ਸੀਗੇ ਦੇ ਆਟਾ ਕਿਉਂਕਿ ਲੈ ਠੀਕ ਹੈ ਨਾ ਤੇ ਹੁਣ ਅਸੀਂ ਚੱਕੀ ਹੋ ਚੱਲੀ ਖੜੇ ਸਾਹਮਣੇ ਦੇ ਦੇ ਵੇ ਇਹ ਸੀ ਚੋਲਾਂ ਵਾਲਾ ਪੁੱਲ ਤੇ ਲੈਟ ਸੀ ਆ ਗਈ ਤੇ ਹੁਣ ਇੱਕ ਸੀਗੇ ਦੇ ਆਟਾ ਤੇ ਆਟਾ ਵਰਕਾ ਬਾਸ ਤੇ ਘਰ ਇਵੇਂ ਬੱਟੀ ਵਿਆਹ ਉਹ ਨਹੀਂ ਬਣਾਉਣੀ ਇਹ ਸੀ ਦਾਣੇ ਇੱਥੋਂ ਸੀ ਵੇਰਿਆਂ ਨੂੰ ਉੱਤੇ ਤਰਬੀ ਦੇ ਵਿੱਚ ਵੀ ਇਹਨਾਂ ਨੇ ਅਸੀਂ ਦਾਣੇ ਸਾਫ ਪੀਣੇ ਪਏ ਮੇਰੇ ਕਿੰਨੀ ਦੇਰ ਨੂੰ ਪੀ ਦੇਗਾ ਇਹ ਅਸੀਂ ਹੁਣ ਚੱਕੀ ਸ਼ੁਰੂ ਚਾਲੂ ਕਰੇ ਨੇ ਅਸਲਾਮ ਵਾਲੇਕੁਮ ਮੈਂ ਹਾਂ ਮਲਿਕ ਉਸਮਾਨ ਸਾਡੇ ਦੇ ਪਏ ਯੂਟਿਊਬ ਚੈਨਲ ਸਰੈਕੀ ਵਲੋਗ ਅੱਲਾਹ ਤਾਲਾ ਦੇ ਰਹਿਮਤ ਕਰਮ ਅਤੇ ਫਜ਼ਲ ਨਾਲ ਅੱਜ ਦਾ ਵਲਾਗ ਖਨ ਸੇ ਸ਼ੁਰੂ ਜਿਹੜੇ ਸਾਡੇ ਚੈਨਲ 'ਤੇ ਨਵੇਂ ਉਹ ਸਾਰੇ ਚੈਨਲ ਕਰ ਗਏ ਨੂੰ ਸਬਸਕ੍ਰਾਈਬ ਅਤੇ ਵੱਲ ਸ਼ੁਰੂ ਕਰੇ ਨੂੰ ਅੱਜ ਦੀ ਮਜ਼ੇਦਾਰ ਵੀਡੀਓ ਯੂਟਿਊਬ ਚੈਨਲ ਨੂੰ ਵੀ ਕਰ ਗਏ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਵਾਲੇ ਫੇਸਬੁੱਕ ਪੇਜ ਨੂੰ ਵੀ ਕਰ ਗਏ ਨੂੰ ਫਾਲੋ ਤਾਂ ਕਿ ਮੇਰੀ ਤਮਾਮ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਅਤੇ ਅੱਜ ਦਾ ਮਜ਼ੇਦਾਰ ਅਤੇ ਨਵਾਂ ਜਿਹਾ ਵਲਾਗ ਕਰਨ ਸੇ ਸ਼ੁਰੂ ਅਤੇ ਵੀਵਰਸ ਹੁਣ ਸਹੀ ਮੈਂ ਆਖਣਾ ਦੇ ਰਹੇ ਤੇ ਆਪਦੇ ਮੁਰੱਬੇ ਮੋਟਰਸਾਈਕਲ 'ਤੇ ਮੈਂ ਅਸੀਂ ਦੇਖੋ ਕਹੀ ਵੀ ਚਾਹ ਆ ਅਤੇ ਦਾਣੇ ਪੈਂਦੇ ਥੋੜ੍ਹੇ ਜਿਹੇ ਇੱਕ ਥੈਲਾ ਇਹ ਦਾਣਿਆਂ ਦਾ ਵੀ ਚਾਹ ਆ ਇੰਨਾ ਕੁਛ ਚਾਹ ਦੇ ਮੈਨੂੰ ਚੋਲਾਂ ਨੇ ਪੁੱਲ 'ਤੇ ਪਿਸਵਾਉਣ ਵਾਸਤੇ ਅਤੇ ਪਹਿਲੇ ਅਸਾਂ ਆ ਕੇ ਕਾਫੀ ਦੀਵਾਰਾਂ ਬਾਅਦ ਸੀ ਰੇੜੀ ਆ ਗਈ ਅਤੇ ਬਣੇ ਦੇ ਸੇ ਆਗ ਕਾਫੀ ਦੀਵਾਰ ਠੀਕ ਹਨ ਪਰਾਲੀ ਅਤੇ ਸਾਵਾ ਪੈਂਦੇ ਰਹਿ ਗਏ ਸੀ ਅਤੇ ਕਮਾਨ ਗੁਆਤ ਸੀ ਲੱਗ ਗਏ ਸਾਡੇ ਵਾਲੇ ਕੋਲ ਕਮਾਨ ਜਿਹੜਾ ਹੈ ਨਾ ਉਹ ਅਤੇ ਹੁਣ ਅਸੀਂ ਬੜੇ ਅੰਦਰ ਅਸੂ ਆਗ ਅਤੇ ਕਾਫੀ ਦੀਵਾਰਾਂ ਬਾਅਦ ਸੀ ਅੱਜ ਅਸਾਂ ਰੂੜੀ ਚਾਹ ਆਏ ਸੀ ਇਹਨਾਂ ਕੋਲ ਦੇਖੋ ਇੰਕਲੈਂਸ ਇੱਥੇ ਹੀ ਅਤੇ ਫਿਰਾ ਮੇਰਾ ਸੀ ਮੇਰਾ ਪਿਓ ਸਾਹਮਣੇ ਉਹ ਜੁਲ ਅਤੇ ਮੇਰਾ ਪਿਓ ਸੀ ਦੇਖਦੇ ਵੀ ਕਮਾਨ ਮਾਰਿਆ ਪਏ ਜਾਂ ਕਹਿ ਨਹੀਂ ਮਾਰਿਆ ਪਿਆ ਇਹਨਾਂ ਤਾਂ ਜੁਲ ਅਤੇ ਮਰਿੰਦੇ ਸੀ ਕਮਾਨ ਅਤੇ ਮੈਂ ਇਹ ਫਟਾਫਟ ਜਿਹੜੀ ਹੁਣ ਸਾਰੀ ਰੂੜੀ ਲਾ ਗਈ ਨਾ ਕਿਉਂਕਿ ਰੂੜੀ ਸੀ ਇੱਥੇ ਇਕੱਠੀ ਕਰਿੰਦੇ ਰਹੇ ਸੀ ਸਾਰੀ ਹੁਣ ਜਿਹੜੀ ਆਉਂਦੀ ਰਹੀ ਸੀ ਨਾ ਘਰੋਂ ਉਹ ਸਾਰੀ ਇੱਥੇ ਇਕੱਠੀ ਕਰਿੰਦੇ ਰਹੇ ਸੀ ਇਕੱਠੀ ਕਰਤੇ ਕੋ ਸਾਰੀ ਕੋ ਜੇ ਲਈ ਕੋ ਵਹੇ ਸੂੰ ਵਾਲੇ ਸਾਰੀ ਜੜੀਆਂ ਨਾ ਕਰਹਾ ਦੇਣਾ ਛਿਕਤੀ ਦੇ ਵੇ ਸਾੜੇ ਸੂੰ ਅਤੇ ਅਸਾਂ ਕਿ ਇਹਨੂੰ ਕਰਦੇ ਅਤੇ ਹੁਣ ਸਾਰੀ ਇਕੱਠੀ ਕਰਨੀ ਹੈ ਪਹਿਲਾਂ ਉਹਦੇ ਚੱਕ ਦੇ ਨਾਲ ਸਟੇਂਦੇ ਰਹਿ ਗਏ ਸੀ ਰੂੜੀ ਨੁੱਕਰ ਦੇ ਵਿੱਚ ਉੱਥੇ ਗਾਹ ਹੈ ਨਾ ਗਾਹ ਦੀ ਨੁੱਕਰ ਦੇ ਵਿੱਚ ਅਤੇ ਹੁਣ ਅੱਗ ਬਣਾਉਣ ਆਉਂਦੇ ਨੇ ਅਸੂ ਨਾ ਰੋਜ਼ ਦੇਰੇ 'ਤੇ ਰੇੜੀ 'ਤੇ ਰੇੜੀ ਹੁਣ ਆਉਂਦੀ ਰਹੀ ਸੀ ਰੋਜ਼ ਅੱਗੇ ਰੇੜੀ ਕਹਿਣਾ ਅੱਗੇ ਨਾ ਸੀ ਕਿਉਂਕਿ ਦੂਜਾ ਕਮਾਂਦ ਕੁਆਤ ਕਹਿਣ ਲੱਗਾ ਅਤੇ ਡੂਸਾ ਵਾ ਅਤੇ ਪਰਾਲੀ ਚਾਵੇਂਦਾ ਅਤੇ ਵਿੱਚ ਵਿੱਚ ਸਟੇਂਦੇ ਆ ਸੀ ਮੈਲ ਅਤੇ ਮਾਲ ਸਿੰਘ ਰਾਜਵੇਂ ਦਾ ਹੁਣ ਅਸੀਂ ਕਮਾਂਦ ਕੁਆਤ ਲੱਗ ਗਏ ਕਿਉਂਕਿ ਸ਼ੁਰੂ ਥੀਆਂ ਪੈਣ ਗਰਮੀਆਂ ਜਿਹਦਾ ਅਸੀਂ ਮੋਢਾ ਵੀ ਖੜਾਵਣੇ ਤਾਂ ਕਿ ਮੋਢਾ ਜਿਹੜਾ ਉਹ ਚੰਗਾ ਫੁੱਟ ਸੇ ਵੱਲ ਪਿੱਛੋਂ ਦੂ ਏਕੜ ਜਿਹੜਾ ਇੱਕ ਏਕੜ ਖੜੇ ਲਵੇਰਾ ਅਤੇ ਇੱਕ ਏਕੜ ਨਾ ਮੋਢਾ ਮੋਢਾ ਜਿਹੜਾ ਉਹ ਪਿੜਵੇ ਸੂੰ ਥੋੜ੍ਹਾ ਜਿਹਾ ਮੋਢਾ ਜਿਹੜਾ ਉਹ ਸਾਰਾ ਪਿੜਵੇ ਸੂੰ ਜਿਹੜਾ ਲਵੇਰਾ ਹੈ ਉਹਦੇ 'ਚੋਂ ਅਸੀਂ ਕੋਈ ਵਿਘਾ ਖੜਵੇ ਸੂੰ ਜਿਹੜਾ ਬੇਜ ਸ਼ੇਜ ਪਾਉਣ ਵਾਸਤੇ ਅਤੇ ਵਿਘਾ ਪਿਵੇ ਸੂੰ ਦੇ ਵਿੱਚ ਅਤੇ ਹੁਣ ਮੈਂ ਜਿਹੜੀ ਇਹ ਫਟਾਫਟ ਇਹ ਵਾਲੀ ਸਾਹਮਣੇ ਵਾਲੀ ਰੂੜੀ ਲਾ ਗਈ ਨਾ ਇਹ ਜਗ੍ਹਾ 'ਤੇ ਅਤੇ ਵੱਲ ਬਣੇ ਦੇ ਸੀ ਆਗ ਆਗ ਬਣਾ ਤੇ ਅਤੇ ਉਹਨੂੰ ਵੱਲ ਦਾਣੇ ਚਾਹ ਆ ਦਾਣੇ ਚਾਹ ਦੇ ਪੁੱਲ 'ਤੇ ਵੇਣੇ ਦਾਣੇ ਪਿਸਵਾ ਆਟਾ ਪਿਸਵਾ ਤੇ ਆਉਣੇ ਉਹਨੂੰ ਖਾਲਾ ਥੋੜ੍ਹਾ ਜਿਹਾ ਮੇਰਾ ਰਹਿ ਗਏ ਉਹ ਮੈਂ ਕੱਢਣੇ ਹੁਣ ਦੇਖੋ ਕਿਤਨੇ ਕੰਮ ਨੇ ਮੇਰੇ ਕੋਲ ਜਿਹੜੇ ਮੈਂ ਕੰਮ ਅੱਜ ਕਰਨੇ ਨੇ ਅੱਜ ਸਾਰੇ ਅਤੇ ਹੁਣ ਮੈਂ ਫਟਾਫਟ ਵਾਲੀ ਯਕੀ ਰਹਾ ਗਈ ਨਾ ਰੂੜੀ ਅਤੇ ਵੱਲ ਬਣਵਾ ਗਈ ਨਾ ਆਗ ਪਹਿਲੇ ਆਗ ਬਣਵਾ ਅਤੇ ਖਾਲਾ ਜਿਹੜਾ ਉਹਨੇ ਬੇੜ ਗਈ ਸਾਂ ਅੱਜ ਮੁੱਕ ਵੇ ਸੀ ਖਾਲਾ ਜਿਹੜਾ ਵੀ ਇਹ ਅਤੇ ਵੱਲ ਸੀ ਦਾਣੇ ਚਾਤ ਜੁਲਦੇ ਸਿੱਧੇ ਚੋਲਾਂ ਦੇ ਪੁੱਲ ਅਤੇ ਵੀਰ ਹੁਣ ਅਸੀਂ ਬਣੇ ਦੇ ਪੈਸੇ ਆਗ ਸਾਹਮਣੇ ਅਤੇ ਕਮਾਨ ਸੀ ਅਤੇ ਆਗ ਮਾਰਿਆ ਇੱਕ ਡੂ ਪਰਾਤ ਆ ਇੱਕ ਉੱਪਰਲੀ ਪੀ ਇੱਕ ਇਹ ਵਾਲੀ ਪਰਾਤ ਪਛ ਗਿਆ ਅਤੇ ਥੋੜ੍ਹੀ ਜਿਹੀ ਅੱਗੋਂ ਬੱਚੀ ਪੀਏ ਅਤੇ ਉਹ ਵਾਲੀ ਪਰਾਤ ਸੀ ਪਿੱਛੇ ਦੇ ਪੈਸੇ ਅਸਾਂ ਅਤੇ ਕਮਾਨ ਸੀ ਡਟਾ ਪਏ ਸਾਰਾ ਹੀ ਕਮਾਨ ਕੋ ਲੱਗਣੇ ਹਾਥੀ ਮੈਂ ਅਤੇ ਇਹਨੂੰ ਸੀ ਰਸਤਾ ਹੁਣ ਬਣੇ ਦੇ ਪੈਸੇ ਰਸਤਾ ਹੀ ਜਿਹੜੇ ਬਣਵੇ ਸੀ ਨਾ ਵੱਲ ਸੀ ਸਾਰਾ ਇਹਨੂੰ ਜਿਹੜਾ ਟੱਕਦਾ ਉਹ ਸਾਰਾ ਕੁ ਸੀ ਅਤੇ ਉਹਨੂੰ ਬਿਰਾ ਮੇਰਾ ਸੀ ਆਗ ਲੈ ਆਗ ਪਿੱਛੇ ਦਾ ਖੜੇ ਅਤੇ ਉਹ ਥੋੜ੍ਹੇ ਜਿਹੇ ਪਛ ਗਿਨੇ ਅਤੇ ਵੱਲ ਮੈਂ ਛਿਲੈਣਾ ਸੀ ਪਿੱਛੋਂ ਗੰਨੇ ਗੰਨੇ ਛਿਲਦੇ ਅਤੇ ਕੰਮ ਸੀ ਸਭ ਜ਼ਿਆਦਾ ਹੈ ਅਸਾਂ ਵੱਲ ਬਾਅਦ ਜਿਹੜਾ ਨਾ ਖਾਲਾ ਵੀ ਉਹ ਵੀ ਖਟੀ ਕਰਨੇ ਅਤੇ ਵੱਲ ਬਣਨੇ ਚੋਲਾਂ ਦੇ ਪੁੱਲ 'ਤੇ ਔਰ ਉੱਥੋਂ ਮਨ 'ਤੇ ਆਟਾ ਪਿਸਵਾ ਤੇ ਆਉਣੇ ਅਤੇ ਹੁਣ ਉਹ ਫਟਾਫਟ ਆਗ ਪਛ ਗਿਨੇ ਅਤੇ ਮੈਂ ਪਿੱਛੋਂ ਸ਼ੁਰੂ ਕਰੇ ਨਾ ਗੰਨੇ ਛਿਲਣ
आग सही लड़ते बिरा मेरा घर गया पिया ते मैं हुण खाला थोड़ा रहंदा ओ घट ते मैं आज फैलन कर दी ते मी ते उदू गन्ने सामने ठोए देखने नो मां मेरे होनी गन्ने आज गन्ने ठोई खड़े ते असि आज ठोने पर मोठे ते क्योंकि और थोड़ी जगह कह नहीं बनाई ते हुण सवेरे वो चले सन चुंबा ते हुण वेना ए चोरां आले पुल ते ए दाने पिसवाते उन्हें वाल सी समान घेनते आवने देख सूं घर पे या कह नहीं पिया रंग काट काजबान डीजल घेनते आवने तो हम फटाफट जुलते से जुलते दाने पीवेंदे से चोरां आले पुल तो ते चोरां आले टाइम भी थींदा पे बालां दे स्कूल दा स्कूल भी चाण वड़ने हुण देखदे से जुलते भई जल्दी पिसी पे सन ताईं ना इकवा ते पहले सट वे सा दाने को वाल बाला चाम सा जे दे थी वे ता दाने उथी सट्टी हम सा ते वाल वे सा बाला चाहते ते आवे सां ते वल बाद च दोबारा वे सां ते दाने चाम सां ते घा चाली मैं रख दी ते मैं क्योंकि वापसी आवने ना ये टाइम ना ला गया ते कही थूं घरू इथूं जड़ियां ने देरे तू घर चाहिए वे सां हुणे को फटाफट मैं मोटरसाइकिल सीधा कर गिना ते गुलारी गिना मोटरसाइकिल ते दाने सी मोटरसाइकिल पिछू रख गई ते मैं हुण सी आपदे देरे तों रवाना थी गिया जो नाले पुल दे करा जो नाले पुल ते जुलदे से टापी वेंदे से ਦੇ ਵੀਡੀਓ ਮੈਂ ਨਹੀਂ ਬਣਾ ਸਕਦਾ ਕਿਉਂਕਿ ਮੋਟਰਸਾਈਕਲ ਤੱਕ ਪਤਾ ਵੀਡੀਓ ਬੜੀ ਔਖੀ ਬਣਦੀ ਹੈ ਅਤੇ ਮੈਂ ਕਿਸੇ ਖਿਆਲ ਇਹਦਾ ਵੀ ਖਤਰਾ ਖਿਆਲ ਨਾ ਠਹਿਰ ਦੇ ਸੰਜੋਲ ਦੇ ਫਟਾਫਟ ਚੋਰਾਂ ਨੇ ਪੋਤੇ ਤਾਂ ਮਿਲਦੇ ਸੇ ਅਤੇ ਵੀਵਰਸ ਇਹ ਅਸੀਂ ਚੋਰਾਂ ਵਾਲਾ ਪੁਲ ਅਤੇ ਮੈਂ ਅਸੀਂ ਆ ਬੜਾ ਚੱਕੀ ਦੇ ਉੱਤੇ ਇੱਕ ਦੂਸਰੇ ਸਿਰੇ ਦੇ ਆਟਾ ਕਿਉਂਕਿ ਲੈ ਠੀਕ ਹੈ ਨਾ ਅਤੇ ਹੁਣ ਅਸੀਂ ਚੱਕੀ ਹੋ ਚੱਲੀ ਖੜੇ ਸਾਹਮਣੇ ਦੇ ਦੇ ਵੇ ਇਹ ਅਸੀਂ ਚੋਰਾਂ ਵਾਲਾ ਪੁਲ ਲੈਟ ਸਿੰਘ ਆ ਗਈ ਤੇ ਹੁਣ ਇਹਨਾਂ ਨੇ ਸੈਟਾ ਤੇ ਐਟਾ ਵਰਚਾ ਤਾ ਇਹਨਾਂ ਬੱਟੀ ਵਿਆਹ ਉਹ ਨਹੀਂ ਬਣਾਉਣੀ ਇਹ ਸੀਨ ਦਾਣੇ ਇੱਥੋਂ ਸੀ ਵੇਰੇ ਨੂੰ ਉੱਤੇ ਉਹਨੇ ਤਰਬੀਨ ਦੇ ਵਿੱਚ ਵੇ ਇਹਨਾਂ ਨੇ ਇਹ ਸੀ ਦਾਣੇ ਸਾਫ ਪੀਣੇ ਤੇ ਮੇਰੇ ਕਿੰਨੀ ਦੇਰ ਨੂੰ ਪੀ ਦੇਗਾ ਇਹ ਅਸੀਂ ਹੁਣ ਚੱਕੀ ਸ਼ੁਰੂ ਚਾਲੂ ਕਰੇ ਨੇ ਅਤੇ ਵੀ ਫਿਰ ਸੌਣ ਸਹੀ ਵੇਣਾ ਪਿਆ ਬਾਲਾਂ ਸਕੂਲ ਵਿੱਚ ਆਵਣ ਕਿਉਂਕਿ ਕਿਉਂ ਚਾਹਣ ਵੇਲਾ ਪਿਆ ਉਹ ਸਭ ਦੇ ਕਿਉਂਕਿ ਅਹਿਮਦ ਆਏ ਬਿਰਾ ਮੇਰਾ ਉਹ ਸਹੀ ਟੱਚ ਆ ਗਏ ਅਤੇ ਮੈਂ ਕੋ ਅਗਸਤ ਬਾਲਾਂ ਸਕੂਲ ਵਿੱਚ ਆਈ ਆ ਅਤੇ ਮੈਂ ਹੁਣ ਸਹੀ ਵੇਣਾ ਪਿਆ ਬਾਲਾਂ ਸਕੂਲ ਵਿੱਚ ਆਵਣ ਬਾਲਾਂ ਸਕੂਲ ਵਿੱਚ ਆ ਅਤੇ ਘਰ ਵੇਂਦੇ ਸੀ ਜਲਦੀ ਤੱਕ ਮਿਲ ਗਿਆ ਸੀ ਅਤੇ ਵੀਵਰਸ ਹੁਣ ਸਹੀ ਸ਼ਾਮ ਥੀ ਗਏ ਅਤੇ ਮੈਂ ਹੁਣ ਵੇਣਾ ਪਿਆ ਸਤਾਰਾਂ ਸੀ ਕਿਉਂ ਵੇਣਾ ਪਿਆ ਕਿਉਂਕਿ ਖੇਲਤੇ ਆਉਣੇ ਡੀਜ਼ਲ ਉਹਦੇ ਵਾਸਤੇ ਅਤੇ ਇਹ ਅਸੀਂ 10 ਲੀਟਰ ਦਾ ਕੈਨ ਜਿਹੜਾ ਮੋਟਰਸਾਈਕਲ ਨਾਲ ਟਾਂਗੀ ਦੇ ਮੈਂ ਅਤੇ ਹੁਣ ਜੁਲਦੇ ਸੀ ਜੁਲਦੇ ਡੀਜ਼ਲ ਗਿਣਤੇ ਆਉਂਦੇ ਸੀ ਕਿਉਂਕਿ ਸਵੇਰੇ ਚਲਾਉਣ ਲੈਣਾ ਚੁੰਬਾ ਅਤੇ ਅਸਾਂ ਕਿ ਹੁਣ ਫਟਾਫਟ ਜੁਗਦੇ ਸੀ ਅਤੇ ਵਾਂ ਅਤੇ ਡੀਜ਼ਲ ਗੇਰ ਆਉਂਦੇ ਸੀ ਦੀ ਜਮਾਲ ਖਾਨ ਅਸੀਂ ਦੇਦਾ ਖੜੇ ਅਤੇ ਵੀਡੀਓ ਸ਼ੀਡੀਓ ਬਣਾਉਂਦਾ ਖੜੇ ਇਹ ਅਸੀਂ ਵਿਕਾਸ ਖੜੇ ਇਹ ਅਸੀਂ ਹੁਣ ਮਿਸਾਲੇ ਦੇ ਗਏ ਕਿਆ ਕਿਆ ਦੇ ਗਏ ਵੇ ਕਾਜ਼ਬਾਨ ਰੰਗ ਕਾਟ ਕਾਜ਼ਬਾਨ ਦੇ ਰੰਗ ਕਾਟ ਇਹ ਦੇ ਗਏ ਅਤੇ ਮੈਂ ਅਸੀਂ ਕਹਿਣਾ ਡੀਜ਼ਲ ਗਿਣਾ ਅਤੇ ਹੁਣ ਵੇਂਦੇ ਸੀ ਫਟਾਫਟ ਜੁਲਦੇ ਡੀਜ਼ਲ ਗੇਰ ਆਉਂਦੇ ਸੀ ਅਤੇ ਮੈਂ ਅਸੀਂ ਹੁਣ ਚੱਕ ਆਪਦੇ ਇੱਥੇ ਪਿੱਛੇ ਰਵਾਨਾ ਤੇ ਗਏ ਸ਼ਾਮ ਸਹੀ ਤੀ ਗਏ ਤਾਂ ਜੁਲਦੇ ਸੀ ਫਟਾਫਟ ਸਤਾਰਾਂ ਮੈਂ ਸਤਾਰਾਂ ਡੀਜ਼ਲ ਕਹਿਣ ਤੇ ਆ ਅਤੇ ਇੰਨਾ ਕੁ ਦਿੰਦੇ ਸੀ ਮਿਸਾਲੇ ਵੀ ਦਿੰਦੇ ਸੀ ਡੀਜ਼ਲ ਵੀ ਦਿੰਦੇ ਸੀ ਅਤੇ ਅਸੀਂ ਸਵੇਰੇ ਆਪਦਾ ਕੰਮ ਸ਼ੁਰੂ ਕਰਨ ਚਾਹੇ ਸਹੀ ਸਰਦੀ ਹੁਣ ਰਾਜ ਖਤਮ ਥੀ ਗਈ ਲੇਕਿਨ ਤੁਹਾਡੇ ਸਾਹਮਣੇ ਮੈਂ ਕੁਛ ਹੈ ਕਹਿਣੀ ਪਈ ਹੈ ਵੀਰ ਇਹੀ ਸਾਂ ਕਿਹਾ ਦਿਨ ਸਹੀ ਪਾਕਿਸਤਾਨ ਤਰੱਕੀ ਨਹੀਂ ਕਰੇਗਾ ਤਰੱਕੀ ਕਿਆ ਕਰੇ ਪਾਕਿਸਤਾਨ ਹੁਣ ਦੇਖੋ ਰਾਤ ਹੁਣ ਡੀਜ਼ਲ ਵੱਧਦਾ ਪਿਆ ਰਾਤ 12 ਵਜੇ ਅਤੇ ਹੁਣ ਡੀਜ਼ਲ ਲਿਆਉਣ ਨਾ ਬੰਦ ਕਰ ਦਿੱਤੇ ਹੁਣ 17 ਚੱਕ ਦੇ ਵਿੱਚ ਕ੍ਰਾਸ ਕਰਤੀ ਗਿਆ ਸ਼ਹਿਰ ਦੇ ਨੇੜੂ ਉੱਥੋਂ ਸੀ ਡੀਜ਼ਲ ਗਹਿੰਦੇ ਅਤੇ ਹੁਣ ਵੇਨਾ ਪਿਆ 17 ਚੱਕ ਦੇ ਵਿੱਚ ਆਇਆ ਹੁਣ ਆ ਕੇ ਸੀ ਡੀਜ਼ਲ ਮੁੱਕ ਖਤਮ ਥਿਆ ਪਏ ਇਹ ਡਰਾਮੇ ਦੇਖੋ ਸੀ ਕਿਵੇਂ ਕਰੇ ਨੇ ਪੰਪਾਂ ਵਾਲੇ ਆ ਕੇ ਸੀ ਖਤਮ ਥਿਆ ਪਏ ਪਰਲੀ ਏਜੰਸੀ ਦੇ ਗਈਆਂ ਨਾਲ ਵਾਲੇ 17 ਦੁਕਾਨ ਦੇ ਵਿੱਚ ਪਈ ਹੋਏ ਏਜੰਸੀ
ਉਹ ਆ ਕੇ ਸੀ ਹੇ ਕਹਿਣਾ ਮੈਂ ਕਿ ਵਾਲਾ ਵਜਾਈ ਹੋਈ ਹੈ ਜਿਹੜਾ ਪੈਟਰੋਲ ਡੀਜ਼ਲ ਮਹਾਂਗਾ ਦਿੰਦਾ ਪਏ ਉੱਪਰਲੇ ਪੰਪ ਤੇ ਗਈਆਂ ਉਹਨਾਂ ਆ ਕੇ ਸੀ ਡੀਜ਼ਲ ਮਹਾਂਗਾ ਦਿੰਦਾ ਪਈ ਸਾਂ ਕਿ ਨਹੀਂ ਪੇ ਦਿੰਦੇ ਇਹ ਤਾਂ ਸਾਡੇ ਪਾਕਿਸਤਾਨ ਦਾ ਕੰਮ ਹੈ ਜੇ ਪਾਕਿਸਤਾਨ ਦੇ ਆਵਾਮ ਸਿੱਧੀ ਹੋਵੇ ਤਾਂ ਮੁਲਕ ਚੱਲਦੇ ਕਿਉਂ ਨਹੀਂ ਚੱਲਦਾ ਤੇ ਵੀਵਰਸ ਥਿੰਕ ਰਹਿਣ ਸੀ ਵੀਡੀਓ ਦਾ ਐਂਡ ਹੋਪ ਕਿ ਅੱਜ ਦੀ ਵੀਡੀਓ ਤੁਹਾਨੂੰ ਸਾਰੀ ਚੰਗੀ ਲੱਗੀ ਜੇ ਚੰਗੀ ਲੱਗੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਲਾਈਕ ਕਰੋ ਅਗਲੀ ਵੀਡੀਓ ਚੁਣ ਸੇ ਤਬ ਤੱਕ ਕੇ ਲੀਏ ਅੱਲਾਹ ਹਾਫਿਜ਼।